আর সুন্দর গ্রহ নারী ইন মে কাছ তেরো রে না ইন মে কাছ তেরো রে না
सगले जग और सगले जग माया बोया और सगले जग माया मोहया निर्भय पद नहीं पावे निर्भय पद नहीं पावे अपनों कर मानिया अर सुंदर
सुंदर ग्रह नारी इनमें कछ तेरो रे नारी देखो सोच बिचारी रतन जन्म अपनो तै हारियो कहो भयो तै बोरा रतन जन्म अपनो तै हारियो गोविंद गत नहीं जानी निमख नलीन भयो चरणन स्यों निमख नलीन भयो चरणन स्यों बिरथा औध सिरानी कहो नानक सोई नर सुखिया राम नाम गुण गावे और सगल जग माया मोहिया भोरा गल विचार दे आरंभ विच कहनी जरूरी है बौरा लफज इत्थे केंद्रित कीता गया है पर बौरा नू अर्थान लई बौरा लफज नू समझन लई सानू जीवन चेतना जरूर समझनी पड़ेगी सतगुरु ने बौरे लफज के संबंध विच एक अनजानता दा बिना पछाण होण दा ना समझ होण दा बेसुरत होण दा एक नहीं दो नहीं अनेक एग्जाम्पल दितियां ने शब्द है काल भूत की हस्तनी मन बोरा इथे भी मन नु संबोधन है काल भूत की हस्तनी मन बारा रे चलत रचियो जगदीश काम स्वाय गज बस पर मन बारा स्वभाव बढ़िया हुआ है जिस वीर ने अगे बैठना होवे होर किसी पास ध्यान ना देवे कि मैं संबोधन होना ये दोबारा कर जाके दोहराया जा सकता है काम स्वाय गज बस परे मन बारा रे हर तुक दे नाल बौरा लफज है पर क्यों है बिखे बाच हर राज समझ मन बौरा जहर तो बच हुन जहर तो वही बचेगा जरा जहर पछाणेगा दुनिया अंदर किसे नू जहर दुध विच मिला के मिठे विच गुड़ विच मिला के क्यों दिंदे ने ताकि पछाण ना सके इथे लफज ने बिखे बाच
ਵਿਖੇ ਤੋਂ ਜ਼ਹਿਰ ਤੋਂ ਬਚ ਤੇ ਬਚੇਗਾ ਤਾਂ ਜੇ ਪਛਾਣੇਗਾ। ਤੇ ਬੌਰੇ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਉਹਦੀ ਪਛਾਣ ਖਤਮ ਹੋ ਜਾਂਦੀ ਹੈ। ਇਸੇ ਲਈ ਹਰ ਗੱਲ ਦੇ ਨਾਲ ਹਰ ਤੁਕ ਦੇ ਨਾਲ ਬੇਪਛਾਣ ਦੀ ਸੰਗਿਆ ਦੇਣ ਐਗਜ਼ਾਮਪਲ ਦੇਣ ਤੋਂ ਪਹਿਲਾਂ ਬੌਰਾ ਲਫ਼ਜ਼ ਵਰਤਿਆ। ਬਿਖੇ ਬਾਚ ਹਰ ਰਾਤ ਸਮਝ ਮਨ ਬੌਰਾ ਰੇ ਨਿਰਭੈ ਹੋਏ ਨਾ ਹਰ ਭਜੇ ਮਨ ਬੌਰਾ ਰੇ ਗਹਿਓ ਨਾ ਰਾਮ ਜਹਾਜ਼ ਮਰਕਟ ਮੁਸਤੀ ਅਨਾਜ ਕੀ ਮਨ ਬੌਰਾ ਰੇ। ਹਰ ਗੱਲ ਜੇ ਤੂੰ ਸਮਝ ਜਾਂਦਾ ਕਿ ਇੱਥੇ ਮੇਰੇ ਲਈ ਖਤਰਾ ਹੈ, ਮੈਂ ਕਦਮ ਨਾ ਧਰਾਂ, ਕਿਉਂਕਿ ਹਮੇਸ਼ਾ ਮਨੁੱਖ ਬੇਸਮਝੀ ਵਿੱਚ ਹੀ ਗੁਣਾ ਕਰਦਾ ਹੈ। ਇਹ ਅੱਗੇ ਅਗਲੇ ਸ਼ਬਦ ਵਿੱਚ ਅਗਲੇ ਹਫ਼ਤੇ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਆਮ ਜੀਵਨ ਅੰਦਰ ਵਰਤ ਰਹੇ ਕਮਜ਼ੋਰੀਆਂ ਦੁਖਾਂਤ ਦੇ ਹੀ ਪ੍ਰਗਟਾਵਾ ਹੈ, ਦਿਖਾਵਾ ਹੈ। ਜੇ ਸਮਝ ਜਾਏ ਤਾਂ ਜ਼ਹਿਰ ਕਿਉਂ ਪੀਵੇ। ਫਿਰ ਕਹਿੰਦੇ ਨੇ ਜੇ ਬਾਂਦਰ ਸਮਝ ਜਾਏ ਕਿ ਇੱਕ ਮੁੱਠੀ ਅਨਾਜ ਛੱਡ ਦੇਣ ਨਾਲ ਮੈਂ ਆਜ਼ਾਦ ਹੋ ਸਕਣਾ, ਨਹੀਂ ਤਾਂ ਗਲ ਵਿੱਚ ਪੱਟਾ ਪੈ ਜਾਏਗਾ। ਅਤੇ ਕਲੰਦਰ ਬਾਂਦਰਾਂ ਦਾ ਰੱਖਣ ਵਾਲਾ ਜਿਹੜਾ ਫਿਰ ਦਰ ਦਰ 'ਤੇ ਮੈਨੂੰ ਨਚਾਏਗਾ, ਕੀ ਕਰਾਂਗਾ। ਜੇ ਇੰਨੀ ਗੱਲ ਉਸਨੂੰ ਪਤਾ ਲੱਗ ਜਾਏ, ਸਮਝ ਜਾਏ, ਤਾਂ ਮੁੱਠੀ ਅਨਾਜ ਦੀ ਛੱਡਣੀ ਕੋਈ ਔਖੀ ਹੈ। ਪਰ ਸਤਿਗੁਰੂ ਕਹਿੰਦੇ ਨੇ ਮਰਕਟ ਮੁਸਤੀ ਅਨਾਜ ਕੀ ਮਨ ਬੌਰਾ ਰੇ। ਸਮਝਦਾ ਨਹੀਂ, ਬਸ ਬੇਸਮਝੀ ਦਾ ਨਾਂ, ਬਿਨਾਂ ਚੇਤਨਤਾ ਤੋਂ ਬਿਨਾਂ ਅਹਿਸਾਸ ਤੋਂ ਜੀਵਨ ਜਿਉਣ ਦਾ ਨਾਂ ਬੌਰਾਪਣ ਹੈ। ਮਰਕਟ ਮੁਸਤੀ ਅਨਾਜ ਕੀ ਮਨ ਬੌਰਾ ਰੇ ਲੀਨੀ ਹੱਥ ਪਸਾਰ ਛੁੱਟਣ ਕੋ ਸੈਸਾ ਪਰੇ ਹੋ ਮਨ ਬੌਰਾ ਰੇ ਨਾਚਿਓ ਘਰ ਘਰ ਬਾਰ ਜਿਉ ਨਲਨੀ ਸੂਟਾ ਗਏ ਹੋ ਮਨ ਬੌਰਾ ਰੇ। ਜੇ ਨਲਕੀ ਨੂੰ ਤੋਤੇ ਨੇ ਫੜ ਲਿਆ ਤੇ ਉਹਦੇ 'ਤੇ ਬੈਠ ਕੇ ਚੋਗਾ ਚੁਗਣ ਲੱਗਾ, ਨਲਕੀ ਘੁੰਮ ਗਈ, ਪੁੱਠਾ ਲਟਕ ਗਿਆ। ਜੇ ਉਸ ਨਲਕੀ ਦੇ ਖਤਰੇ ਨੂੰ ਪਛਾਣ ਲੈਂਦਾ, ਜਾਣਦਾ ਹੁੰਦਾ ਵੀ ਮੇਰੇ ਨਾਲ ਇਹ ਵਰਤਾਓ ਹੋਣਾ, ਇਹ ਕੁਝ ਵਾਪਰਨੀ, ਤਾਂ ਨਲਕੀ 'ਤੇ ਕਿਉਂ ਬਹਿੰਦਾ। ਪਰ ਨਹੀਂ, ਉਹਦੀ ਬੇਸਮਝੀ ਜਿਹਨੂੰ ਅਸੀਂ ਬਾਵਰਾਪਣ ਆਖਦੇ ਹਾਂ, ਉਹਦੀ ਬੇਸਮਝੀ ਨੇ ਉਹਨੂੰ ਖਤਰੇ ਵਿੱਚ ਪਾ ਦਿੱਤਾ। ਕਹਿੰਦੇ ਨੇ ਇਸੇ ਤਰ੍ਹਾਂ ਆਪਣੇ ਜੀਵਨ ਨੂੰ ਬਿਰਥਾ ਗਵਾ ਲੈਣਾ ਵੀ ਤਾਂ ਇੱਕ ਬਾਵਰਾਪਣ ਹੈ, ਭਾਵ ਬੇਸਮਝੀ ਹੈ। ਇਹਦਾ ਮਤਲਬ ਤੂੰ ਜਾਣਦਾ ਨਹੀਂ ਜੀਵਨ ਕਿਸ ਲਈ ਬਣਿਆ ਹੈ ਅਤੇ ਕਿਵੇਂ ਸਕਾਰਤ ਹੋਏਗਾ, ਕਿਵੇਂ ਬਿਰਥਾ ਜਾ ਰਿਹਾ ਹੈ। ਅਖੀਰਲੀ ਲਾਈਨ ਵਿੱਚ ਕਹਿਣ ਲੱਗੇ ਨਾਮਨ ਕੋ ਤੀਰਥ ਘਣੇ ਮਨ ਬੌਰਾ ਰੇ। ਇਹ ਵੀ ਉਸ ਤੋਤੇ ਦੀ ਫਾਈ ਤੇ ਰਫਾਈ ਸਨ, ਇਹ ਵੀ
कैलेंडर दे पटे तरह के कैलेंडर बन ने पटा पा लिया सी भी लोग अपने आप इस पटे विच फसदे जान। बहुत देर हुई, मैं एक बार इस संबंध विच बोल रहा सा, तीर्थ क्यों बने, तीर्थां नू इन्नी इंपॉर्टेंस क्यों दित्ती गई। मनुख घर विच भगती करे, एकांत करे, उन्दे ते उन्ना विश्वास नहीं करता। तीर्थां ते जाण ते विश्वास है। हालांकि गुरु बाणी विच आखदे ने, ना तू आवे बस तीर्थ नाइया, मिले ज तीर्थ नातिया। भाई गुरदास भी कहते, मिले ज तीर्थ नातिया, डड्डा जलवासी। जे मुक्ति मिलती हो तीर्थ नहाते ते उन्हां तीर्थां दे पानी विच तलावां विच डड्डू ते मछलियां भी बड़ी रहिंदियां, ओह मुक्त हो जाण। हुण देखो जिहड़े जाण गए ने बावरे नहीं उन्होंने ये गल आखी है, पर फिर भी तीर्थां ते लोग तुरे फिरदे ने घर बार छड्ड के। पर क्यों लो बावरापन किहनूं कहिंदे? जेड़ा सब कुछ देख लिया समझ ना सके। मैं एक बार कि तुसी तीर्थ बनाए कि मैं कैलेंडर वांग फाइव वाल वांग, क्योंकि ब्राह्मण नू अपनी दौलत कमाने लई जजमान कोलों कुछ लैन लई घर घर जाना औखा सी। पहला घर घर जांदे सन ब्राह्मण जांदे सन, पर जाना औखा सी। किन्ने के जजमाना दे घर पिंडां विच फिरांगा तां जाके अपनी रोजी इकत्र करांगा, चंगा कोई बहाना बनावा जजमान आपे ही तुरे आउण। उन्हें गंगा जमुना गोदावरी अगे आउण वाले शब्दां विच कुछ ऐसे सवाल बार बार अज भी मैं कह रहा सा कि गुरु तेग बहादुर पातशाह जी की बाणी दे शब्द करीब करीब अपने रोजाना संस्कारां नाल मिलते जुलते ने। बहुत सारिया गल्लां सानू बार बार समझाइया जा रही ने। यह होया क्यों? उन्हें आखिया लोग अपने आप आउण। गंगा जमुना गोदावरी सरस्वती इन्हां नदियों ते कब्जा कर लिया, तट बना लाए। अच्छा वह भी सारी ते नहीं, मैं एक बार बोलते अर्ज की सारी ते नहीं। हुण गंगा कितों चलती है? गंगोत्री तो हर पिंड शहर लंघती जाती, पर लोग गंगा के किनारे जाने वास्ते हरिद्वार ही फुल तारन क्यों जाते हैं? गंगा 100 मील पिछे भी है। जे गंगा दे पानी विच, जे गंगा दी नदी विच जल विच कोई वक्री किसी किस्म की शक्ति है तो उत्थे भी होनी चाहिए। पर 100 मील होर करके गंगा दे किनारे हरिद्वार ही लोग क्यों जान? क्योंकि उत्थे ब्राह्मण बैठा है, उन्हें अपना घर बनाया है। उन्हें आख्या जजमान मेरे को आपे आउण, ते आख्या तीर्थां ते कीता होया पुन दान जिहड़ा है फलीभूत हुंदा। इहो गल गुरु तेग बहादुर पातशाह नाल भी बचित्र नाटक में जोड़ दित्ती गई, और असीं इस गल नूं गुरमत विरुद्ध समझ के ही इस गल ते इतराज़ करने आ भी गुरु तेग बहादुर पातशाह जी नाल इह गल क्यों जोड़ी जाए? तात मात मुद अरख अराधा बोध जोग साधना साधा तिन जो करी अरुखी सेवा ताते पाए गुरु देव। वह भी तीर्थां ते गए ते तीर्थां ते इशनान करदे करदे आखिर बनारस पहुंचे।
ਹੁਣ ਬਚਿੱਤਰ ਨਾਟਕ ਨੇ ਇਹ ਗੱਲ ਕਹਿ ਦਿੱਤੀ, ਹਾਲਾਂਕਿ ਗੁਰੂ ਆਪਣੀ ਰਚਨਾ ਤੋਂ ਗੁਰਬਾਣੀ ਅੰਦਰ ਇਹ ਗੱਲ ਨਹੀਂ ਮੰਨਦੇ, ਬਲਕਿ ਬਾਬਾ ਕਬੀਰ ਜੀ ਨੇ ਵੀ ਕਿੱਡੇ ਸਪਸ਼ਟ ਲਫ਼ਜ਼ ਵਰਤੇ, ਕਹਿਣ ਲੱਗੇ ਨਾਵਣ ਕੋ ਤੀਰਥ ਘਣੇ ਮਨ ਬੋਰਾ। ਤੂੰ ਬੇਪਛਾਣ ਹੋਇਆ, ਤੂੰ ਸਮਝ ਨਹੀਂ ਰਿਹਾ। ਪੂਜਨ ਕੋ ਬਹੁ ਦੇਵ, ਕਿਸ ਰੱਬ ਨੂੰ ਬੁਲਾ ਕੇ ਮੈਂ ਜਜਮਾਨ ਦੇ ਸਾਹਮਣੇ ਬਿਠਾਵਾਂ, ਬਿਲੇ ਇਹਦੇ ਸਾਹਮਣੇ ਸੋਨੇ ਦੀ ਗਊ ਦਾਨ ਕਰ। ਉਸ ਰੱਬ ਨੂੰ, ਉਸ ਭਗਵਾਨ ਨੂੰ ਬੁਲਾਉਣਾ ਔਖਾ ਹੈ। ਮੈਂ ਪੱਥਰ ਦਾ ਭਗਵਾਨ ਬਣਾ ਕੇ ਸਾਹਮਣੇ ਰੱਖਦੇ ਹਾਂ, ਲੈ ਇੱਥੇ ਆ ਅਤੇ ਇੱਥੇ ਸੋਨੇ ਦੀ ਗਊ ਦਾਨ ਕਰ। ਇਸ ਲਈ ਦੇਵਤੇ ਵੀ ਬਣਾ ਦਿੱਤੇ, ਤੀਰਥ ਵੀ ਬਣਾ ਦਿੱਤੇ। ਸਤਿਗੁਰੂ ਕਹਿੰਦੇ ਨਾਵਣ ਕੋ ਤੀਰਥ ਘਣੇ ਮਨ ਬੋਰਾ, ਪੂਜਨ ਕੋ ਬਹੁ ਦੇਵ ਕਹਿ ਕਬੀਰ ਛੁੱਟਣ ਨਹੀਂ ਮਨ ਬੋਰਾ। ਤੇਰੇ ਗੱਲ ਪਟ ਪੈ ਗਏ, ਤੂੰ ਨਹੀਂ ਛੁੱਟ ਸਕਦਾ, ਅੱਜ ਵੀ ਨਹੀਂ ਛੁੱਟ ਸਕਦਾ। ਜਿਹਨੂੰ ਅਸੀਂ ਪੜ੍ਹਿਆ ਲਿਖਿਆ ਜ਼ਮਾਨਾ ਅੱਜ ਦਾ ਐਡਵਾਂਸ ਸੰਸਾਰ ਸਮਝਦੇ ਹਾਂ, ਉੱਥੇ ਵੀ ਲੋਕ ਤੀਰਥਾਂ 'ਤੇ ਜਾਈ ਜਾਂਦੇ ਨੇ। ਬਲਕਿ ਅੱਜ ਤੇ ਗੱਲ ਚੱਲ ਰਹੀ ਸੀ ਵੀ ਜਿਹੜੇ ਆਪਣੇ ਆਪ ਨੂੰ ਪੰਥਕ ਰਹਿਤ ਮਰਿਆਦਾ ਆਖਦੇ ਨੇ ਨਾ, ਉਹਨਾਂ ਕੋਲ ਪੁੱਛੋ ਵੀ ਉਹਦੇ ਵਿੱਚ ਤੁਸੀਂ ਲਿਖਿਆ ਵੀ ਮਰਨ ਤੋਂ ਬਾਅਦ ਸਰੀਰ ਦੀ ਬਭੂਤ ਚੱਲਦੇ ਪਾਣੀ ਵਿੱਚ ਜਿੱਥੇ ਮਰਜ਼ੀ ਬਿਲਾ ਦੇ, ਉੱਥੇ ਲਿਖਿਆ ਹੋਇਆ। ਪਰ ਫਿਰ ਜੇ ਜਦ ਤੁਸੀਂ ਇਹ ਲਿਖਿਆ ਕਿ ਕਿਸੇ ਕੀਰਤਪੁਰ ਜਾਂ ਹਰਿਦੁਆਰ ਜਾਣ ਦੀ ਲੋੜ ਨਹੀਂ, ਤਾਂ ਫਿਰ ਤੁਸੀਂ ਕੀਰਤਪੁਰ ਅਸਥਾਨ ਬਣਾਇਆ ਹੀ ਕਿਉਂ? ਉੱਥੇ ਇਹ ਉੱਥੇ ਜਾ ਕੇ ਦੇਖ ਲਓ, ਬਿਲਕੁਲ ਪਾਂਡਿਆਂ ਵਾਲਾ ਉਹ ਸਭ ਕੁਝ ਚੱਲ ਰਿਹਾ। ਉਸੇ ਤਰ੍ਹਾਂ ਨਾਮ ਲਿਖੇ ਜਾਂਦੇ ਨੇ, ਰਜਿਸਟਰ ਲੱਗੇ ਹੋਏ ਨੇ, ਉਸੇ ਤਰ੍ਹਾਂ ਅਰਦਾਸੇ ਹੋ ਰਹੇ ਨੇ, ਉਸੇ ਤਰ੍ਹਾਂ ਅੱਗੇ ਬਹੁਤ ਵੱਡੀ ਮਾਰਕੀਟ ਹੈ, ਭਾਂਡੇ ਅਤੇ ਬਰਤਨ ਅਤੇ ਸਾਰੀਆਂ ਚੀਜ਼ਾਂ ਉਸੇ ਤਰ੍ਹਾਂ ਵਿਕ ਰਹੀਆਂ ਨੇ। ਅਤੇ ਸਤਿਗੁਰੂ ਆਖ ਰਹੇ ਨੇ ਨਾਵਣ ਕੋ ਤੀਰਥ ਘਣੇ ਮਨ ਬੋਰਾ, ਪੂਜਨ ਕੋ ਬਹੁ ਦੇਵ ਕਹਿ ਕਬੀਰ ਛੁੱਟਣ ਨਹੀਂ ਮਨ ਬੋਰਾ। ਗੱਲ ਪਟਾ ਪੈ ਗਈ, ਤੇ ਉਹ ਪਟਾ ਪੈ ਤੇਰੇ ਬਾਵਰੇ ਪੜਨ ਦਾ ਬੇਸਮਝੀ ਦਾ, ਤੂੰ ਉਸ ਪਟੇ ਵਿੱਚ ਬੱਝ ਗਿਆ, ਗੁਰਮਤਿ ਨੂੰ ਨਹੀਂ ਸਮਝ ਰਿਹਾ। ਬਲਕਿ ਮੈਂ ਕਰਜ ਕਰਾਂ ਇੱਥੇ ਸਮਝਣਾ ਹੈ ਲਫ਼ਜ਼ ਮਨ ਨੂੰ ਕਿਉਂ ਮੁਖਾਤਬ ਕੀਤਾ ਗਿਆ, ਮਨ ਨੂੰ ਕਿਉਂ ਮੁਖਾਤਬ ਕੀਤਾ ਗਿਆ? ਕਿਉਂਕਿ ਮਨ ਅੰਦਰ ਚੇਤਨਾ ਰਹਿੰਦੀ ਹੈ, ਚੇਤਨਾ ਨਿਰੰਕਾਰ ਦਾ ਅੰਸ਼ ਉਹਦਾ ਹਿੱਸਾ ਹੈ, ਜਿਹਨੂੰ ਅਸੀਂ ਆਖਦੇ ਹਾਂ ਨਾ ਜੀਵਨੋਂ ਮੈਂ ਜੀਵਨ ਪਾਇਆ। ਉਹ ਜੀਵਨ ਕੀ ਹੈ? ਚੇਤਨਾ, ਚੇਤਨਾ ਦਾ ਹੀ ਦੂਜਾ ਨਾਮ ਜੀਵਨ, ਜਿਹਦੇ ਵਿੱਚ ਕੁਝ ਅਹਿਸਾਸ। ਜਿੰਨੀ ਦੇਰ ਮਨੁੱਖ ਦਾ ਜੀਵਨ ਹੁੰਦਾ ਹੈ, ਹਰ ਚੀਜ਼ ਦਾ ਅਹਿਸਾਸ ਹੈ, ਦੁੱਖ ਦਾ, ਸੁੱਖ ਦਾ। ਜ਼ਰਾ ਪਿੰਡੇ 'ਤੇ ਚੂੰਡੀ ਵੰਡੋ ਤਾਂ ਪਤਾ ਲੱਗ ਜਾਂਦਾ ਦਰਦ ਹੋਈ, ਅਤੇ ਜਿਸ ਵੇਲੇ ਅੰਦਰੋਂ ਜੀਵਨ ਚਲਾ ਜਾਏ ਅਹਿਸਾਸ ਵੀ ਚਲਾ ਜਾਂਦਾ। ਫਿਰ ਉਸ ਨੂੰ ਚਿਖਾ 'ਤੇ ਰੱਖ ਦਿੰਦੇ ਨੇ, ਕਦੇ ਉਹਨੇ ਆਵਾਜ਼ ਨਹੀਂ ਦਿੱਤੀ ਮੈਨੂੰ ਇਸ ਅੱਗ ਤੋਂ ਬਚਾ ਲਓ, ਅਹਿਸਾਸ ਚਲਾ ਗਿਆ। ਜੀਵਨ ਜਿਹੜਾ ਚੇਤਨਾ ਨਾਲ ਹੈ, ਚੇਤਨਾ ਜੀਵਨ ਦਾ ਇੱਕ ਸਰੂਪ ਹੈ, ਅਤੇ ਚੇਤਨਾ ਹੀ ਪਰਮਾਤਮਾ ਦਾ ਜਿਹਨੂੰ ਅੰਸ਼ ਆਖਣੇ ਆ, ਕਹਿ ਕਬੀਰ ਹਮ ਰਾਮ ਕੀ ਅੰਸ਼, ਜੀਵਨੋਂ ਮੈਂ ਜੀਵਨ ਪਾਇਆ, ਜੋਤ ਵਿੱਚੋਂ ਜੋਤ ਮਿਲੀ। ਸਤਿਗੁਰੂ ਨੇ ਬਾਣੀ ਵਿੱਚ ਵੀ ਆਖਿਆ ਤਸਦੇ ਚਾਨਣ ਸਭ ਮੈਂ ਚਾਨਣ ਹੋਇਆ, ਗੁਰਸਾਖੀ ਜੋਤ ਪ੍ਰਗਟ ਹੋਏ। ਉਹ ਜੋਤ ਕੀ ਹੈ? ਉਹ ਜੀਵਨ, ਉਹ ਚੇਤਨਾ ਹੈ, ਉਹਦੇ ਵਿੱਚ ਹੀ ਸਾਰਾ ਕੁਝ ਸਮਝ ਹੈ ਅਤੇ ਅਹਿਸਾਸ ਹੈ। ਅਹਿਸਾਸ ਸਾਰਾ ਜਿਹੜਾ ਹੈ
ਉਹ ਹੀ ਸੁੱਖ ਦੁੱਖ ਪੈਦਾ ਕਰਦਾ, ਚੰਗੇ ਮੰਦੇ ਦੀ ਪਛਾਣ ਕਰਦਾ। ਅਤੇ ਜਿਸ ਦਿਨ ਅਹਿਸਾਸ ਖਤਮ ਹੋ ਜਾਏ, ਸਮਝੋ ਮਨ ਦਾ ਕੰਮ ਖਤਮ ਹੋ ਗਿਆ, ਤਣ ਦਾ ਨਹੀਂ। ਹੁਣ ਦੇਖੋ ਆਪਾਂ ਆਮ ਜੀਵਨ ਵਿੱਚ ਵੀ ਤਣ ਕੱਪੜਾ ਪਹਿਨਦੇ ਹਾਂ, ਤਣ 'ਤੇ ਤਣ ਕੱਪੜਾ ਮੰਗਦਾ, ਸਰਦੀ ਲੱਗਦੀ ਹੈ, ਗਰਮੀ ਲੱਗਦੀ ਹੈ, ਬਦਲਵਾਂ ਕੱਪੜਾ ਮੰਗਦਾ। ਪਰ ਇੱਕ ਖਿਆਲ ਕਰਿਓ, ਤਣ ਇਹ ਨਹੀਂ ਢੂੰਡਦਾ ਵੀ ਕਿਸ ਦਰਜੀ ਕੋਲੋਂ, ਕਿਸ ਨਾਮ ਦੇ ਦਰਜੀ ਕੋਲੋਂ, ਨਾਮੀ ਕੋਲੋਂ ਸਵਾਇਆ ਜਾਏ, ਕਿਹੋ ਜਿਹਾ ਸੂਟ ਹੋਵੇ, ਇਹ ਨਹੀਂ ਮੰਗਦਾ। ਉਹ ਕਹਿੰਦਾ ਤਣ ਟੱਕਣਾ, ਉਹ ਮਨ ਮੰਗਦਾ ਹੈ, ਕਿਉਂਕਿ ਮਨ ਦੇ ਅੰਦਰ ਅਹਿਸਾਸ ਬੈਠਾ ਹੈ। ਸ਼ੌਕ ਜਿੰਨੇ ਨੇ, ਆਸਾਂ ਜਿੰਨੀਆਂ ਨੇ, ਉਹ ਸਾਰੀਆਂ ਮਨ ਵਿੱਚ ਨੇ, ਤਣ ਵਿੱਚ ਨਹੀਂ। ਤਣ ਰੋਟੀ ਮੰਗਦਾ ਹੈ, ਨਹੀਂ ਤਾਂ ਕਮਜ਼ੋਰ ਹੋ ਜਾਏਗਾ, ਨਿਰਬਲ ਹੋ ਜਾਏਗਾ। ਤਣ ਭੋਜਨ ਮੰਗਦਾ ਹੈ, ਤਣ ਸਵਾਦ ਨਹੀਂ ਮੰਗਦਾ। ਤਣ ਨੂੰ ਸਵਾਦ ਆਉਂਦਾ ਵੀ ਨਹੀਂ ਜੇ, ਸਵਾਦ ਮਨ ਨੂੰ ਹੀ ਆਉਂਦਾ। ਸਾਧ ਪਰਖਣ ਦੀ ਦਾ ਅਹਿਸਾਸ ਮਨ ਕੋਲ ਹੈ, ਤਨ ਕੋਲ ਬਿਲਕੁਲ ਨਹੀਂ। ਤਨ ਨੂੰ ਭੋਜਨ ਚਾਹੀਦਾ, ਰੋਟੀ ਖੁਰਾਕ ਚਾਹੀਦੀ ਹੈ, ਜਿਹੋ ਜਿਹੀ ਮਿਲ ਜਾਏ ਉਹ ਉਸੇ ਵਿੱਚ ਰਾਜ਼ੀ ਹੈ, ਟਾਈਮ 'ਤੇ ਉਹਨੂੰ ਮਿਲਣੀ ਚਾਹੀਦੀ ਹੈ। ਪਰ ਮਨ ਕਹਿੰਦਾ ਨਹੀਂ, ਆਹ ਚੀਜ਼ ਖਾਣੀ ਹੈ, ਆਹ ਨਹੀਂ ਖਾਣੀ, ਇਹਦੇ ਵਿੱਚ ਸਵਾਦ ਹੈ। ਉਹ ਰਸ ਜਿੰਨਾ ਹੈ, ਸਵਾਦ ਜਿਹੜਾ ਹੈ, ਉਹ ਸਾਰਾ ਮਨ ਦਾ ਸੰਬੰਧ ਰੱਖਦਾ ਹੈ, ਤਣ ਨਾਲ ਨਹੀਂ। ਅਹਿਸਾਸ, ਔਰ ਇੱਕ ਅਰਜ਼ ਕਰਾਂ, ਮਨੁੱਖ ਨੂੰ ਜਿਹੜਾ ਸੁੱਖ ਦੁੱਖ ਦਾ ਅਹਿਸਾਸ ਹੈ, ਉਹ ਵੀ ਤਨ ਕਰਕੇ ਨਹੀਂ, ਮਨ ਕਰਕੇ। ਇਹਦੇ ਮਨ ਦੀ ਪਸੰਦ ਦਾ ਭੋਜਨ ਬਣ ਜਾ, ਬਸ ਖੁਸ਼ ਹੈ। ਮਨ ਦੀ ਪਸੰਦ ਦਾ ਭੋਜਨ ਨਾ ਮਿਲੇ, ਨਾਰਾਜ਼ ਹੈ। ਮਨ ਦੀ ਪਸੰਦ ਦਾ ਕੱਪੜਾ, ਰੰਗ, ਕਲਰ ਮਿਲ ਜਾਏ, ਚੰਗੇ ਦਰਜ਼ੀ ਦਾ ਸੀਤਾ ਹੋਵੇ, ਖੁਸ਼ ਹੈ। ਪਹਿਨ ਕੇ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਆਪ ਨੂੰ ਵੇਖ ਕੇ ਖੁਸ਼ ਹੋ ਜਾਂਦਾ, ਅਹਿਸਾਸ ਹੈ ਮਨ ਦਾ। ਅਤੇ ਮੈਂ ਇੱਕ ਅਰਜ਼ ਕਰਾਂ, ਬਾਵਰਾ ਕਣਪਣ ਕੀ ਹੈ, ਉਹ ਮਨ ਦਾ ਅਹਿਸਾਸ ਖਤਮ ਕਰ ਦਿੰਦਾ। ਬਾਵਰਾ ਰੋਟੀ ਖਾਂਦਾ ਹੈ, ਮੈਂ ਇੱਕ ਵਾਰ ਅਰਜ਼ ਕੀਤੀ ਸੀ, ਬਾਵਰਾ ਤੁਰਦਾ ਵੀ ਹੈ, ਬਾਵਰਾ ਬੋਲਦਾ ਵੀ ਹੈ, ਬਲਕਿ ਆਮ ਮਨੁੱਖ ਨਾਲੋਂ ਬਾਵਰੇ ਜ਼ਿਆਦਾ ਬੋਲਦੇ, ਇਕੱਲੋ ਹੀ ਬੋਲੀ ਜਾਂਦੇ ਨੇ। ਜਿਹੜਾ ਇਕੱਲਾ ਹੀ ਬੈਠਾ ਬੋਲੀ ਜਾਏ ਨਾ, ਅਸੀਂ ਵੇਖ ਲਈਏ ਵੀ ਇਹ ਤਾਂ ਇਕੱਲਾ ਹੀ ਬੋਲੀ ਜਾ ਕੇ, ਅਤੇ ਕੋਈ ਬਾਵਰਾ ਹੈ, ਬਾਵਰੇ ਬੋਲਦੇ ਨੇ, ਬਾਵਰੇ ਚੱਲਦੇ ਵੀ ਨੇ, ਬਾਵਰੇ ਭੋਜਨ ਵੀ ਖਾਂਦੇ ਨੇ, ਪਰ ਅਹਿਸਾਸ ਕੋਈ ਨਹੀਂ। ਇਸ ਲਈ ਅਹਿਸਾਸ ਰਹਿਤ ਜੀਵਨ ਨੂੰ ਬਾਵਰਾ ਆਖਦੇ ਨੇ। ਅਹਿਸਾਸ ਤੁਰਦਾ, ਪਤਾ ਨਹੀਂ ਕਿਹੜੇ ਪਾਸੇ ਜਾ ਰਿਹਾ, ਤੁਰਿਆ ਜਾਂਦਾ, ਮੰਜ਼ਿਲ ਕੋਈ ਨਹੀਂ, ਟਿਕਾਣੇ ਦਾ ਪਤਾ ਨਹੀਂ ਕਿੱਧਰ ਜਾ ਰਿਹਾ। ਭੋਜਨ ਛੱਕ ਰਿਹਾ ਪਰ ਪਤਾ ਨਹੀਂ ਕੀ ਖਾ ਰਿਹਾ, ਕੋਈ ਸਵਾਦ ਨਹੀਂ ਉਹਨੂੰ। ਤਨ 'ਤੇ ਕੱਪੜਾ ਪਾਇਆ ਹੋਇਆ, ਜੇ ਨਾ ਪਾਵੇ ਤਾਂ ਇੱਕ ਖਿਆਲ ਕਰਿਓ, ਅਸੀਂ ਜੇ ਨਾ ਕੱਪੜਾ ਪਾਈਏ ਤਾਂ ਮਹਿਸੂਸ ਕਰਨੇ ਘਰੋਂ ਬਾਹਰ ਨਹੀਂ ਨਿਕਲਣਾ। ਅਤੇ ਜਿਸ ਦਿਨ ਬਾਵਰਾ ਹੋ ਜਾਏ, ਉਸ ਦਿਨ ਤਨ ਦੇ ਕੱਪੜੇ ਲਾਹ ਦਿੰਦਾ। ਜਿੰਨੀ ਦੇਰ ਬਾਵਰਾ ਨਹੀਂ ਸੀ ਹੋਇਆ, ਓਨੀ ਦੇਰ ਕੱਪੜਿਆਂ ਦੀ ਚੋਣ ਕਰਦਾ ਸੀ ਦੁਕਾਨਦਾਰ, ਆਹ ਕੱਪੜਾ ਚਾਹੀਦਾ, ਆਹ ਨਹੀਂ ਚਾਹੀਦਾ, ਇਹੋ ਜਿਹੀ ਫਿਟਿੰਗ ਚਾਹੀਦੀ, ਇਹੋ ਜਿਹੀ ਨਹੀਂ ਚਾਹੀਦੀ। ਅਤੇ ਜਿਸ ਦਿਨ ਬਾਵਰਾ ਹੋ ਗਿਆ, ਅਹਿਸਾਸ ਖਤਮ ਹੋ ਗਿਆ, ਬੇਸੁਰਤ ਹੋ ਗਿਆ, ਉਸ ਦਿਨ ਕੱਪੜੇ ਲਾਹ ਦਿੱਤੇ, ਹੁਣ ਨਗਨ ਪਿਆ ਫਿਰਦਾ ਬਾਜ਼ਾਰਾਂ ਵਿੱਚ। ਅਤੇ ਜਿਸ ਨੂੰ ਆਪਾਂ ਨਗਨ ਫਿਰਦਾ ਵੇਖੀ ਆਖਣੇ ਆ, ਬਾਵਰਾ ਹੈ। ਹੁਣ ਉਹਨੇ ਨਹੀਂ ਆਖਿਆ ਬਈ, ਮੈਂ ਤਾਂ ਹੈਰਾਨ ਹੁੰਦਾ ਕਿ ਨਿਯਮ ਵੀ ਜਿਹੜੇ ਆਖਰ ਮਰਨ ਤੋਂ ਬਾਅਦ, ਮ੍ਰਿਤਕ ਹੋਣ ਤੋਂ ਬਾਅਦ ਤਨ 'ਤੇ ਜਿਹੜਾ ਕੱਪੜਾ ਪਹਿਨਾਇਆ ਜਾਂਦਾ, ਕਫਨ ਜਿਹਨੂੰ ਅਸੀਂ ਆਖਦੇ ਹਾਂ, ਉਹਦੀ ਸਿਲਾਈ ਤਾਂ ਕੋਈ ਬਹੁਤ ਵਧੀਆ ਨਹੀਂ ਹੁੰਦੀ, ਉਹਦੀ ਸਿਲਾਈ ਕਰਦੇ ਹੀ ਕੋਈ, ਕਦੇ ਉਹਦੇ ਉਹਨੇ ਆਵਾਜ਼ ਨਹੀਂ ਦਿੱਤੀ ਵੀ ਇਸੇ ਚੰਗੇ ਚੰਗੇ ਦਰਜੀ ਕੋਲੋਂ ਸਵਾ ਕੇ ਲਿਆਓ ਮੇਰਾ ਕਫਨ, ਕਿਉਂਕਿ ਅਹਿਸਾਸ ਖਤਮ ਹੋ ਗਿਆ। ਅਹਿਸਾਸ ਸਾਰਾ ਜੀਵਨ ਦਾ,
ते जीवन दा ना मनुखता है, चेतनता है। ते जिस दिन चेतनता पछाण खत्म हो जाए, चंगा मंदा की है, अपना बिगाड़ना की है, उस दिन समझ लियो कि बावरा हो गया। ते ए कोई जरूरी नहीं कि जिन्हां नूं असीं बावरा समझने आ, नगन फिरन वालियां नूं, कि ओह ही बावरे ने। असीं आम जीवन विच सारे ही बावरे। गुरु ने बाणी विच भी कह दिता, सारे बावरे। हुण तो काई सी कि संसार दे लोक की ने। आखिरी तुक सी इसे शब्द दी, कहो नानक सेवी नर सुखिया, राम नाम गुण गावे। अगली लाइन, और सगल जग माया मोया, सारी बावरे ने। क्यों? क्योंकि उन्होंने पछाण ही नहीं। पहले लफज कहते ने कि इन्होंने पछाण की नहीं, एक पहला सवाल है। मन रे कहां भयो ते बोरा, बावरा क्यों हो गया? ते सवाल है जी, मैं किवें बावरा? ते जवाब सी, एनस औद घटे नहीं जाने। एक एक पल करके, एक एक श्वास करके, दिन रात करके तेरी उम्र घट रही है। आम जीवन में कभी ऐसी चेते रखे है कि मेरी उम्र नाल नाल घट रही है? समझता भी नहीं। तो जिहड़ी चीज चेता ना रहे, वो चेतन शक्ति तो बाहर चली गई। तो जदों चेतनता खत्म हो गई, बावरा हो गया, मृतक हो गया। सतगुरु कहंदे ने, एनस औद घटे नहीं जाने, जानता ही नहीं। जो तन ते अपनो कर मानिया, आर सुंदर ग्रह नारी। तन तू अपना समझिया, इंदे सजान विच इंदू बलवान करन वास्ते, इनू बचान वास्ते तू हर वक्त हर पल ध्यान दिता। तन अपना समझ के ना, पर एक ख्याल करी, जिंदे नाल तू व्याया गया उस नारी इस्त्री नू भी तू जीवन साथन आखिया ना, उनका जीवन साथन रखिया। पर की कदी तू सोचिया भी तन का जीवन किन्ना है, ते उस साथन का जीवन किन्ना है? तेरे कोल कोई सबूत है? पर केडी अजीब गल है, उन्हू तू जीवन साथी कही जाना, तन नू तू जीवन भर अपना जीवन समझ भी लैना। ते जेड़ी अनजाने विच काम किया जाए, उनका ना ही बावरा पाना है। कहन लगे, जो तन ते अपनो कर मानियो, आर सुंदर ग्रह नारी, इन में कछ तेरो रे नाहिन, इन में कछ तेरो रे नाहिन। देखो सोच बिचारी, सोच के तो देख, ते जिंदे कोल सोच आ गई, वो बावरा नहीं रहना। गल इत्थे आके मुक जांदी है कि सोच अनहोंद हो जाए, सोचहीन हो जाए, तां बावरा है। बावरे दी होर कोई परिभाषा नहीं। सोच अधीन ना रहे, सोचहीन हो जाए, कुछ सोच ना सके की हो रहा है, की नहीं हो रहा, की करना है, की नहीं करना, केड़ा मेरा अपना है, केड़ा बगाड़ना। गुरु ने बावरे दे दी लाइफ दा, जिंदगी दा एक दृश्य खर्चे है। कहंदे ने, आवत को जाता कहे बावरा, पता ही नहीं।
आवत को जाता कहे जाते को आया पार की को अपनी कहे पराई चीज नू अपनी समझता है ते जेड़ी अपनी है उन्दे नाल अपने जीवन दा संबंध नहीं जोड़दा पर की कहो अपनी कहे अपनों नहीं भाया मीठे को कौड़ा कहे कड़ुए को मीठा रात्ते की निंदा करे ऐसा कल में डीठा चेदी की सेवा करे ठाकुर नहीं दीसे ओखर नीर विरोली है पानी पे रिड़कदा है ये नहीं समझदा पानी विचो कदी मक्खन नहीं निकलना सतगुरु ने पानी विच आखे कहन लगे जे मथ नहीं तो पानी न मथ देख इस मटकी में शब्द संजोई हर का बिलोवना मन का विचारा हर का बिलोवना बिलोवो मेरे भाई सहज बिलोवो जैसे तत न जाई तन कर मटकी मन माहे बिलोई इस मटकी में शब्द संजोई अगले जाके अपनी रचना तो एक शब्द अंदर हो ये भी स्पष्ट कर देने जे तू इधर ध्यान ही नहीं देंदा इस मटकी विच है कि किनू रिड़क रहा पंडित दही विलोई भाई विचों निकले तत् जे दही विलोवेंगा मथेंगा रिड़केंगा ते विचों तत् निकलेगा मक्खन नसीब होएगा कहन लगे पंडित दही मिलो विलोइए भाई विचों निकले तत् पर एक ख्याल रखी जल मथिए जल देखिए भाई ए जगे हवात जे जल नू पानी नू रिड़केगा ते भावें 10 घंटे रिड़की जा जदों वेखेगा मटकी विच पानी होएगा मक्खन नहीं होएगा पर इस मटकी विच की है ये गल समझनी है जेड़ा मटकी नू पछाण के अपनी असलियत जान ना सकिया उसे दा नाम बौरा है जीवन अंदर हर कदम ते चेतनता दी लोड़ है जीवन कहंदे ही चेतनता नू पर मनुख चेतनता नहीं वरत रहा जे चेतनता वरत रहा हुंदा ता बाणी पछाणदा जे चेतनता वरत रहा हुंदा तीर्थां ते टाइम समा जाया ना करदा जे चेतनता वरत रहा हुंदा ते परम भुलेखे अज वाले ना पैंदे पर बदकिस्मती के मनुख चेतनता नहीं वरत रहा हालांकि जीवन है ही चेतनता मैं एक वर्ज की सी जीवन मिलिया सब तो पहला पछाण शक्ति मिली है पछाण शक्ति मिली है बच्चा 2-4 घंटे बाद ही मां दी निग पछाणन लग पैंदा है पछाण शक्ति 2-4-10 दिन बाद तो कोई होर दूजी रिश्तेदार आके चुक भी लवे उठा ले रोन लग पैंदा है मां चुक ले चुप कर जांदा चेतनता है की कारण है तेरे कुल चेतनता नहीं तू ते कुदरत नूं रब कही जाना है तेरे कुल चेतनता नहीं पछाण नहीं तू पखंडी साध नूं डेरिया विच बैठिया नूं अपना गुरु मन्नी जाना है तू तो मूर्तां दी पूजा पत्थरां दी पूजा करन लगे हां सतगुरु ने बाणी विच आखिया पाथर पूजे मोल ले मन हठ तीर्थ जाए देखा देखी स्वंग धर भूले पटकां खाए
ਗੁਰਬਾਣੀ ਹੈ। ਮੁੱਲ ਲੈ ਆਉਂਦਾ ਪੱਥਰ, ਉਹਨੂੰ ਜਿੰਨੀ ਦੇਰ ਉਹ ਬਾਹਰ ਕਿਸੇ ਰੇਗਿਸਤਾਨ ਵਿੱਚ, ਕਿਸੇ ਬੀਆਬਾਨ ਵਿੱਚ, ਕਿਸੇ ਪਹਾੜ ਦੀ ਕੰਦਰਾ 'ਤੇ ਪਿਆ ਸੀ, ਉਨੀ ਦੇਰ ਪੱਥਰ ਸੀ। ਉੱਥੋਂ ਉਠਾ ਕੇ ਜਦੋਂ ਮੰਦਰ ਵਿੱਚ ਲਿਆ ਕੇ ਰੱਖ ਦਿੱਤਾ, ਉਹ ਭਗਵਾਨ ਬਣ ਗਿਆ। ਅਰ ਤੂੰ ਪਛਾਣ ਨਾ ਸਕਿਆ, ਤੇਰੀ ਪਛਾਣ ਨੇ ਤੇਰੀ ਚੇਤਨਤਾ ਖੋ ਦਿੱਤੀ। ਉਹਦਾ ਨਤੀਜਾ ਨਿਕਲਿਆ ਕਿ ਤੈਨੂੰ ਬਾਂਵਰਾ ਆਖਣਾ ਪਿਆ। ਜਿੱਥੇ ਵੀ ਚੇਤਨਤਾ ਸ਼ਕਤੀ ਖਤਮ ਹੋਏਗੀ, ਉੱਥੇ ਬਾਂਵਰਾ ਕਿਹਾ ਜਾਏਗਾ। ਔਰ ਉਹੀ ਗੱਲ ਆਪਣੀ ਰਸਨਾ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਖਿਆ, ਕਹਿਣ ਲੱਗੇ, ਮਨ ਰਾਤ ਦਿਨ ਜੀਵਨ ਦਾ ਹਰ ਪਲ ਤੇਰੀ ਜ਼ਿੰਦਗੀ ਜੀਵਨ ਦੀ ਰਾਸ ਸਵਾਸਾਂ ਨੂੰ ਲਿਜਾ ਰਿਹਾ, ਤੇਰੇ ਹੱਥੋਂ ਜਾ ਰਹੇ ਨੇ, ਘੱਟ ਰਹੇ ਨੇ, ਪਰ ਤੈਨੂੰ ਕਦੀ ਇੱਧਰ ਖਿਆਲ ਵੀ ਨਹੀਂ ਆਇਆ। ਕਦੀ ਦੱਸੋ, ਹਰ ਪਲ ਸਵਾਸ ਤਾਂ ਕਿੰਨੇ ਲੈਂਦੇ ਹਾਂ ਆਪਾਂ, ਪਰ ਕਦੀ ਸੋਚਿਆ ਵੀ ਹਰ ਸਵਾਸ ਜੀਵਨ ਦੀ ਰਾਸ ਵਿੱਚੋਂ ਕੁਛ ਲਿਜਾ ਰਿਹਾ, ਘੱਟ ਰਿਹਾ? ਕਦੀ ਧਿਆਨ ਹੀ ਨਹੀਂ ਆਇਆ। ਸਤਿਗੁਰੂ ਕਹਿੰਦੇ ਨੇ, ਐਨਸ ਆਦ ਘਟੈ ਨਹੀਂ ਜਾਣੈ, ਐਨਸ ਆਦ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੋਰੈ, ਭਇਓ ਸੰਗ ਬੋਰਾ ਮਨ ਆਪਣੀ ਚੇਤਨਤਾ ਸ਼ਕਤੀ ਜਿਹਨੂੰ ਜੀਵਨ ਆਖਦੇ ਹਾਂ, ਜੇ ਜੀਵਨ ਸੱਚਮੁੱਚ ਚਾਹੁੰਦੇ ਹਾਂ, ਜੇ ਜੀਵਨ ਨਾਲ ਪਿਆਰ ਹੈ, ਤਾਂ ਜੀਵਨ ਨੂੰ ਸਮਝੀਏ। ਇਹ ਚੇਤਨਾ ਸ਼ਕਤੀ ਹੀ ਜੀਵਨ ਹੈ, ਬੇਸੁਰਤ ਨਾ ਹੋਈਏ, ਚੇਤਨਤਾ ਨਾ ਖੋਈਏ। ਹਰ ਪਲ ਜੀਵਨ ਦੇ ਹਰ ਰਸਤੇ ਤੋਂ ਜਿੱਥੋਂ ਲੰਘ ਰਹੇ ਹਾਂ, ਜੀਵਨ ਵਿੱਚ ਜੋ ਕੁਝ ਸਾਡੇ ਕੋਲ ਗੁਜ਼ਰ ਰਿਹਾ ਹੈ, ਉਸ ਨੂੰ ਪਛਾਣੀਏ। ਇਸ ਲਈ ਜੇ ਸਾਡਾ ਜੀਵਨ ਨਾਲ ਪਿਆਰ ਹੈ, ਤਾਂ ਜੀਵਨ ਚੇਤਨਾ ਹੈ, ਚੇਤਨਤਾ ਹੈ, ਸੁਚੇਤਤਾ ਹੈ, ਪਛਾਣ ਹੈ, ਚੰਗੇ ਮੰਦੇ ਦੀ, ਆਪਣੇ ਬਿਗਾਨੇ ਦੀ, ਪਾਪ ਪੁੰਨ ਦੀ, ਨੇਕੀ ਬਦੀ ਦੀ ਪਛਾਣ ਹਰ ਵਕਤ ਕਰੀਏ। ਆ ਕੰਮ ਕਰਨਾ ਹੈ, ਸਤਿਗੁਰੂ ਨੇ ਕਿਉਂ ਆਖਿਆ, ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛੋਤਾਈਏ, ਜਿੰਨੀ ਕਮੀ ਨਾ ਹੈ ਗੁਣ ਤੇ ਕੰਬੜੇ ਵਿਸਾਰ ਛੱਡ। ਪਰ ਤਾਂ ਹੀ ਛੱਡੇਗਾ ਨਾ ਜੇ ਪਛਾਣੇਗਾ। ਇਸ ਲਈ ਹਰ ਕੰਮ ਹਰ ਸਮੇਂ ਅੰਦਰ ਆਪਣੇ ਜੀਵਨ ਦੀ ਵੈਲਿਊ ਸਮਝਦਿਆਂ ਹੋਇਆਂ ਇਸ ਚੇਤਨਾ ਦਾ ਸਾਥ ਨਾ ਛੱਡੀਏ। ਉਹਦੇ ਕੋਲੋਂ ਸਮਝ ਕੇ, ਸੋਚ ਕੇ ਆਪਣੇ ਜੀਵਨ ਦਾ ਹਰ ਕਦਮ ਅੱਗੇ ਵਧਾਈਏ। ਇਹਨਾਂ ਸ਼ਬਦਾਂ ਨਾਲ ਖਿਮਾਂਦਾ ਜਾ ਚੁੱਕਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।